ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ ਲੌਂਗੋਵਾਲ ਬੱਕਰੀਆਂ ਦੀ ਮੰਡੀ ਤੇ। ਆਪਣੇ ਮਿੱਤਰ ਨੇ ਦੋ ਸੱਤੂ ਤੇ ਜੱਗਾ, ਉਹਨਾਂ ਦੀਆਂ ਬੱਕਰੀਆਂ ਵੇਚ ਕੇ ਆਉਣੇ ਆਪਾਂ ਮੰਡੀ ਤੇ। ਉਹ ਲੈ ਕੇ ਜਾਣਗੇ ਟਰੈਕਟਰ ਤੇ। ਅੱਜ ਮੈਨੂੰ ਕਹਿੰਦੇ ਨਾਲ ਵਗ ਚੱਲੀ। ਮੈਂ ਚਲੋ ਵਿਹਲੀ ਆ, ਜਾ ਆਉਂਦੇ ਨਾਲੇ ਘੁੰਮ ਆਵਾਂਗੇ ਮੰਡੀ ਤੇ। ਤਾਂ ਬਲੌਗ ਬਲੌਗ ਬਣ ਜਾਊ ਆਪਣਾ ਬਹਾਨੇ ਨਾਲ। ਚਲੋ ਫਿਰ ਮਿਲਦੇ ਆਪਾਂ ਲੌਂਗੋਵਾਲ। ਆ ਲਿਆ ਚੱਲ ਲੱਦ ਲੱਦ ਤੂੰ। ਲਓ ਜੀ, ਆ ਦੋ ਸੱਤੂ ਦੀਆਂ ਨੇ, ਤਿੰਨੋਂ ਜੱਗਾ ਖੜਾ ਹੈ, ਇਹਦੀਆਂ ਨੇ ਵਿੱਚ ਖੜੀਆਂ ਨੇ। ਲਓ ਜੀ, ਬੱਕਰੀਆਂ ਆਪਣੀਆਂ ਲੱਦੀਆਂ ਗਈਆਂ ਤੇ ਹੁਣ ਆਪਾਂ ਚੱਲਦੇ ਹਾਂ ਲੌਂਗੋਵਾਲ ਨੂੰ। ਸੈੱਟ ਜਿਹਾ ਕਰਕੇ ਬੰਦ ਸੱਤੂ ਨੂੰ ਚੰਗੀ ਤਰ੍ਹਾਂ, ਡਾਲਾ ਡੂਲਾ ਸੈੱਟ ਜਿਹਾ ਕਰਕੇ ਲਾ ਦੇ ਤੇ ਰਾਹ 'ਚ ਖੁੱਲ ਜੇ। ਲਓ ਜੀ, ਆਪਾਂ ਲੌਂਗੋਵਾਲ ਕਾਲਜ 'ਚ ਪਹੁੰਚ ਗਏ। ਇਹ ਜਦੋਂ ਵੀ ਆਪਾਂ ਦੁੱਗਾ ਗਣੀ ਦੀ ਲੌਂਗੋਵਾਲ ਜਾਂਦੇ ਹਾਂ ਤਾਂ ਇਹ ਕਾਲਜ ਵੀ ਦੀ ਰਸਤਾ ਜਾਂਦਾ ਲੌਂਗੋਵਾਲ ਨੂੰ। ਅਤੇ ਲਗਭਗ ਆਪਾਂ ਲੌਂਗੋਵਾਲ ਤਾਂ ਪਹੁੰਚ ਗਏ। ਬਸ ਆਪਾਂ 10-20 ਮਿੰਟ ਹੋਰ ਲੱਗਣਗੇ ਮੰਡੀ ਤੱਕ ਪਹੁੰਚਣ ਨੂੰ। ਮੰਡੇਰਾਂ ਰੋਡ 'ਤੇ ਮੰਡੀ ਲੱਗਦੀ ਹੈ। ਲਓ ਜੀ, ਮੰਡੀ 'ਚ ਆਪਾਂ ਪਹੁੰਚ ਗਏ ਅਤੇ ਮੰਡੀ ਭਰੀ ਪਈ ਆ ਅਤੇ ਹੌਲੀ ਹੌਲੀ ਹੋਰ ਭਰ ਜੂ। ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬੱਕਰੀਆਂ ਇੱਥੇ। ਲਓ ਜੀ, ਟਰਾਲੀ ਆਪਣੇ ਬੰਦਿਆਂ ਨੇ ਲਾ ਤੀ ਸੈੱਟ ਕਰਕੇ ਅਤੇ ਹੁਣ ਬੱਕਰੀਆਂ ਖੋਲ੍ਹਣ ਲੱਗ ਗਏ ਵਿੱਚੋਂ। ਅਤੇ ਇਹਨਾਂ ਨੂੰ ਖੋਲ੍ਹ ਕੇ ਹੁਣ ਥੱਲੇ ਟਰਾਲੀ ਨਾਲ ਬੰਨ੍ਹ ਦੇਣਗੇ ਅਤੇ ਫਿਰ ਜਿਹਨੇ ਲੈਣੀ ਹੁੰਦੀ ਆ ਉਹ ਦੇਖ ਦੂਖ ਕੇ ਸੌਦਾ ਕਰ ਜਾਂਦੇ ਨੇ, ਰੇਟ ਰੂਟ ਕਰ ਦਿੰਦੇ ਨੇ ਵੀ ਇੰਨਾ ਰੇਟ ਲੈਣਾ ਸੀ, ਇੰਨਾ ਘੱਟ ਵੱਧ ਕਰਕੇ ਫਿਰ ਸੌਦਾ ਹੋ ਜਾਊਗਾ। ਚਲੋ ਘੁੰਮਦੇ ਆਪਾਂ ਮੇਲੇ 'ਚ, ਆ ਜਾਓ। ਲਓ ਜੀ, ਬੱਕਰੀਆਂ ਹਜੇ ਆਪਣੇ ਮਿੱਤਰਾਂ ਨੇ ਲਾ ਕੇ ਬੰਨੀ ਦੀ ਟਰਾਲੀ ਨਾਲ ਅਤੇ ਗਾਹਕ ਆਉਣ ਵੀ ਲੱਗ ਗਿਆ। ਲਾਲ ਬੱਕਰਾ ਅਤੇ ਬੱਕਰੀ ਆਪਣੇ ਪੂਰੇ ਟੌਪ ਦੇ ਨੇ। ਕਹਿੰਦੇ ਆਪਾਂ ਨੂੰ ਤਾਂ ਘੱਟ ਨੌਲੇਜ ਇਹਨਾਂ ਬਾਰੇ, ਆਹ ਦੇਖਣ ਦੁੱਖਣ ਨਾਲ ਪਤਾ ਲੱਗ ਜਾਂਦਾ ਜਦੋਂ ਗਾਹਕ ਆਉਣ ਲੱਗ ਜਾਣ। ਇਹਦੇ ਲਾਗੇ ਪੈਸੇ ਪੂਸੇ ਲੱਗਣ ਵਧੀਆ, ਦੇਖੋ ਕੀ ਬਣ। ਲਓ ਜੀ, ਇੱਕ ਬਾਬਾ ਹੋਰ ਆ ਗਿਆ ਰੇਟ ਲਾਉਣ ਵਾਲਾ। ਜੱਗਾ ਆਪਣੇ ਮਿੱਤਰ ਨੇ ਮੰਗੇ ਦੀ 14,000 ਅਤੇ ਬਾਬੇ ਨੇ ਪਹਿਲਾਂ ਲਾਇਆ 9,000, ਫਿਰ 10, ਫਿਰ 11, ਫਿਰ 12 'ਤੇ ਆ ਗਿਆ। ਕਹਿੰਦਾ ਆਹ ਚੱਕ ਸਾਈ, ਕਹਿੰਦਾ ਦੇ। ਜੱਗਾ ਕਹਿੰਦਾ ਚੱਲ 12.5 ਦੇ ਦੇ। ਹੁਣ 500 ਰੁਪਏ ਸਿਰ ਰੌਲਾ ਪਿਆ। ਦੇਖੋ ਕਿਹੜਾ ਖੋਲ ਨੂੰ ਸੁਣਦਾ ਨਹੀਂ, ਮੈਂ ਬੋਲੀ ਜਾਂਦਾ। ਪਿਆਰ ਸਤਿਕਾਰ ਨਾਲ ਕਹਿ ਰਿਹਾ, ਪਿਆਰ ਸਤਿਕਾਰ ਵਿਕੀ ਨਹੀਂ। ਲਓ ਜੀ, ਇਹ ਇਹਨਾਂ ਦਾ ਮੇਨ ਕਾਊਂਟਰ। ਇੱਥੇ ਪਰਚੀ ਕੱਟੀ ਜਾਂਦੀ ਹੈ ਜਦੋਂ ਆਪਣੀ ਐਂਟਰੀ ਹੁੰਦੀ ਹੈ। ਜੇ ਬੰਦਾ ਬਾਹਰ ਜਾਂਦਾ ਉਰੋਂ 5 ਰੁਪਏ ਲੈਂਦੇ ਆ ਇੱਕ ਨਗ ਦੇ, ਚਾਹੇ ਬੱਕਰਾ ਜਾਂ ਬੱਕਰੀ, ਇੱਕ ਪਸ਼ੂ ਦੇ 5 ਰੁਪਏ ਲੈਂਦੇ ਆ ਇੱਕ ਪਰਚ ਉਹਦੇ। ਅਤੇ ਇੱਥੇ ਜਦੋਂ ਕੋਈ ਚੀਜ਼ ਵਿਕਦੀ ਹੈ ਉਹਦਾ 100 ਰੁਪਈਆ, ਵੇਚਣ ਵਾਲੇ ਨੂੰ ਤੋਂ ਵੀ 100 ਅਤੇ ਜਿਹਨੇ ਲਿੱਤਾ ਉਹ ਤੋਂ ਵੀ 100 ਰੁਪਈਆ। ਲਓ ਜੀ, ਹੁਣ ਆਪਾਂ ਪੀਂਦੇ ਹਾਂ ਚਾਹ ਅਤੇ ਖਾਂਦੇ ਹਾਂ ਪਕੌੜੇ, ਕਿਉਂਕਿ ਲੱਤਾਂ ਦੁਖਣ ਲੱਗ ਗਈਆਂ ਮੰਡੀ 'ਚ ਤੁਰ ਕੇ। ਭੁੱਖ ਲੱਗਿਆ ਹੀ ਬਹੁਤ ਅਤੇ ਆਪਾਂ ਉਹਨਾਂ ਨੂੰ ਮਿਲਦੇ ਹਾਂ ਚਾਹ ਪਾਣੀ ਪੀ ਕੇ। ਲਓ ਜੀ, ਹੁਣ ਇੱਥੇ ਮੁਕਾਬਲੇ ਸ਼ੁਰੂ ਹੋ ਗਏ ਛੋਟੇ ਬੱਚਿਆਂ ਦੇ। ਜਿਹੜੇ ਛੋਟੇ ਬੱਚੇ ਆ ਉਹਨਾਂ 'ਚ ਸੋਹਣਾਪਣ, ਸੁਨੱਖਾਪਣ ਅਤੇ ਕੁਆਲਿਟੀ ਦੇਖੀ ਜਾਊ ਵਧੀਆ। ਜਿਹੜੇ ਆਹ 3-4 ਬਾਈ ਖੜ੍ਹੇ ਆ ਇਹ ਚੈੱਕ ਕਰਨਗੇ ਇਹਨਾਂ ਦੀ ਕੁਆਲਿਟੀ ਅਤੇ ਫਿਰ ਦੱਸਣਗੇ ਵੀ ਕਿਹੜਾ ਫਸਟ ਸੈਕਿੰਡ ਹੈ। ਇਹ ਸਾਰੇ ਨੂੰ ਚੈੱਕ ਕੰਨ ਕੁੰਨ ਪੂੰਛ ਪਾਸ ਚੰਗੀ ਤਰ੍ਹਾਂ ਚੈੱਕ ਕਰਕੇ, ਜਿਵੇਂ ਆਹ ਬਾਈ ਚੈੱਕ ਕਰ ਰਿਹਾ, ਚੈੱਕ ਕਰਕੇ ਫਿਰ ਫਸਟ ਸੈਕਿੰਡ ਕੱਢਣਗੇ ਇਹਨਾਂ ਵਿੱਚੋਂ। ਦੇਖੋ ਕਿਹੜਾ ਆਉਂਦਾ ਫਸਟ। ਲਓ ਜੀ, ਆਹ ਬਾਈਆਂ ਦਾ ਮੇਮਣਾ ਆਇਆ ਫਸਟ। ਉਹ ਰਾਊਂਡ 'ਚ ਜਿਹੜਾ ਉੱਥੇ ਛੋਟਿਆਂ ਦਾ ਸੁਨੱਖਾਪਣ ਅਤੇ ਵਧੀਆ ਕੁਆਲਿਟੀ ਦੇਖੀ ਗਿਆ, ਫਸਟ ਆਏ ਨੇ ਬਾਈ। ਅਤੇ ਆਹ ਬਾਬੇ ਦਾ ਮੇਮਣਾ ਸੈਕਿੰਡ ਆਇਆ। ਮੇਮਣਾ ਸ਼ਾਇਦ ਇਹ ਘਰੇ ਛੱਡਿਆ ਉਹਦਾ।
ਆਪਾਂ ਚੱਲੇ ਆ ਮੰਡੀ ਚੋਂ ਵਾਪਸ ਘਰ ਨੂੰ ਤੇ 2 ਸੱਤੂ ਨੇ ਵੇਚਤੀਆਂ, 1 ਜੱਗੇ ਨੇ ਵੇਚਤੀ ਆਪਣੀ ਬੱਕਰੀ, 1 ਸੱਤੂ ਨੇ ਲੈ ਲਈ। ਤੇ ਹੁਣ ਆਪਾਂ ਚੱਲਦੇ ਆ ਪਿੰਡ ਤੇ ਮਿਲਦੇ ਆ ਪਿੰਡ ਜਾ ਕੇ ਤੁਹਾਨੂੰ। ਚਲੋ ਲਓ ਜੀ ਮੰਡੀ ਤੋਂ ਆਪਾਂ ਆ ਗਏ ਘਰੇ। ਬੱਕਰੀਆਂ ਆਪਣੀਆਂ ਵਿਕ ਗਈਆਂ ਦੀ ਮਿੱਤਰਾਂ ਦੀਆਂ, ਦੋਨੇ ਵੇਚ ਆਏ ਤੇ 1 ਨਵੀਂ ਵੀ ਲਿਆਏ ਦੀ ਉਹ। ਤੇ ਆਪਾਂ ਅੱਜ ਗਏ ਥੱਕ ਸਾਰਾ ਦਿਨ, ਉੱਥੇ ਤੁਰ ਫਿਰ ਕੇ ਲੱਤਾਂ ਦੁਖਣ ਲੱਗ ਗਈਆਂ। ਤੇ ਹੁਣ ਆਪਾਂ ਲਈਏ ਨਹਾ ਧੋ ਤੇ ਆਪਾਂ ਮਿਲਦੇ ਆਪਾਂ ਨੈਕਸਟ ਬਲੌਗ 'ਚ। ਬਾਏ ਬਾਏ।